ਆਪ ਲੰਮੀਆਂ ਤਾਣ ਕੇ ਸੁੱਤਾ ਪਏ ਨਾ ਜਵਾਨ ਤਿੱਤਰ ਦਾ ਕੁਝ ਕਰਿੰਦਾ ਪਏ ਤੇ ਨਾ ਜਵਾਨ ਪੋਤਰ ਦਾ ਇਸ ਅੱਬੇ ਨੂੰ ਮੈਂ ਕੀ ਸਮਝਾਵਾਂ ਅੱਬਾ ਇਹ ਲੰਮੀ ਨਿੰਦਰੇ ਉੱਠੀ ਜਾ ਅੱਬਾ ਕੁਝ ਪੋਤਰ ਦੇ ਬਾਰੇ ਸੋਚ ਲਾ ਅੱਬਾ ਕੀ ਹੋਏ ਅੱਬਾ ਕੀ ਤੈਨੂੰ ਦੱਸਾਂ ਅੱਬਾ ਮੈਨੂੰ ਕੋਈ ਨਾ ਦੱਸ ਅੱਜ ਬੜੀ ਖਿਦਮਤ ਕਰਨ ਡਿਆ ਮੇਰੀ ਅੱਬਾ ਕੱਲ ਮੇਰੀ ਸਾਲਗਿਰਾ ਆਈ 25 ਸਾਲ ਮੇਰੇ ਗੁਜ਼ਰ ਗਏ ਅੱਬਾ ਹਾਏ ਹਾਏ ਮੁਬਾਰਕ ਹੋਵੇ ਤੇਰੇ 25 ਸਾਲ ਬੜੇ ਚੰਗੇ ਗੁਜ਼ਰੇ ਅੱਲਾ ਕਰੇ ਅਗਲੇ ਵੀ 25 ਜਾਂ 35 ਜਿਤਨੇ ਵੀ ਹਨ ਅੱਛੇ ਗੁਜ਼ਰਨ ਲੱਗਦਾ ਨਹੀਂ ਅੱਬਾ ਅੱਬਾ ਤੂੰ ਮੇਰੇ ਬਾਰੇ ਕੋਈ ਸੋਚਦਾ ਪਿਆ ਓਏ ਤੇਰੇ ਬਾਰੇ ਕੀ ਸੋਚਾਂ ਤੈਨੂੰ ਅੱਲਾ ਦਾ ਵਾਸਤੇ ਕੁਝ ਮੇਰੇ ਬਾਰੇ ਸੋਚ ਅੱਬਾ ਹੁਣ ਤਾਂ ਮੇਰੇ ਪਿੰਡ ਦੇ ਬਿੱਲ ਬਿੱਲ ਹੀ ਆਖਦੇ ਨੇ ਅਸੀਂ ਰਜ਼ਾਈ ਸਮਨੇ ਤੇ ਤੂੰ ਇਕੱਲਾ ਰਜ਼ਾਈ ਹੈ ਸਮਨਾ ਅੱਬਾ ਤੇ ਬੇਟਾ ਕੱਲਾ ਨਾ ਸੋਇਆ ਕਰੋ ਬਿੱਲਾ ਰਾਤੀ ਮਿਆਉਂ ਮਿਆਉਂ ਕਰਦਾ ਰਹਿੰਦਾ ਉਹਨੂੰ ਕੋਲ ਸੋਆ ਦਿਆ ਕਰ ਚਿੱਤਰਾਂ ਤੋਂ ਤੇਰੀ ਜਾਨ ਛੁੱਟੇ ਕੁੱਕੜਾਂ ਤੋਂ ਤੇਰੀ ਜਾਨ ਛੁੱਟੇ ਤੇ ਤੇਰੇ ਬਾਰੇ ਕੁਛ ਸੋਚਿਆ ਨਾ ਅੱਬਾ ਹਾਂ ਅੱਬਾ ਮੈਨੂੰ ਬੜੀ ਸਰਦੀ ਲੱਗਦੀ ਅੱਬਾ ਸਰਦੀ ਲੱਗਦੀ ਹੈ ਤੇ ਰਾਤੀ ਲੱਕੜਾਂ ਬਾਲ ਲਿਆ ਕਰ ਕਮਰੇ 'ਚ ਅੱਬਾ ਅਗਲੇ 5 ਸਾਲ ਹੋ ਗਏ ਮੇਰੇ ਦੋਸਤ ਦੀ ਸ਼ਾਦੀ ਨੂੰ ਤਰਾਏ ਉਸ ਤੇ ਬਾਲ ਵੀ ਹੈ ਮੇਰਾ ਕਲਾਸ ਫੈਲੋ ਆਈ ਅੱਬਾ ਓਏ ਮੇਰੀ ਗੱਲ ਸੁਣ ਓਏ ਤੇਰਾ ਕਲਾਸ ਫੈਲੋ ਡਾਕਟਰ ਹਸਨ ਹੈ ਉਹ ਵੀ ਤੇ ਤੇਰਾ ਕਲਾਸ ਫੈਲੋ ਸੀ ਡਾਕਟਰ ਬਣ ਗਿਆ ਤੂੰ ਕੀ ਬਣਿਆ ਅੱਬਾ ਅੱਬਾ ਕੁਛ ਤੂੰ ਬਣਨ ਦਿੰਦਾ ਹੀ ਨੂੰ ਅੱਬਾ ਮੈਨੂੰ ਆਪ ਹੀ ਔਤਰ ਮਰ ਜਾਣੀ ਅੱਬਾ ਮੈਂ ਕੀ ਕਰ ਨਹੀਂ ਸੋਰੀ ਅੱਬਾ ਔਤਰ ਨਹੀਂ ਤੂੰ ਅੱਗੇ ਭਰਨਦਣ ਹੋਇਆ ਹੋਇਆ ਤੇ ਹੁਣ ਮੈਂ ਮੈਨੂੰ ਤੂੰ ਐਵੇਂ ਲੱਗਦਾ ਹੈ ਔਤਰ ਮਾਰੂ ਅੱਬਾ ਤੂੰ ਮੇਰੀ ਗੱਲ ਕਿਉਂ ਨਹੀਂ ਸਮਝਦਾ ਤੇਰੇ ਵਿਆਹ ਨੂੰ ਮੈਂ ਕੀ ਕਰਾਂ ਕੀ ਫਾਇਦਾ ਤੇਰੇ ਵਿਆਹ ਦਾ ਮੇਰੀ ਗੱਲ ਸੁਣ ਮੈਂ ਵਿਆਹ ਕੀਤਾ ਤੇ ਕੀ ਹੋਇਆ ਤੇ ਮੈਂ ਹੋਇਆ ਅੱਬਾ ਇੱਕ ਨਮੂਨਾ ਹੋਇਆ ਉਸ ਤੋਂ ਇਲਾਵਾ ਕੁਝ ਨਹੀਂ ਹੋਇਆ ਨਾ ਰੋ ਨਾ ਰੋ ਜਾ ਮੇਰਾ ਪੁੱਤਰ ਲੱਕੜਾ ਲੈ ਕੇ ਆ ਤੇ ਰਾਤੀ ਅੰਦਰ ਬਾਲ ਕੇ ਚੁੱਪ ਕਰਕੇ ਸੋ ਜਾਈ ਅੱਬਾ ਤੂੰ ਸ਼ਾਦੀ ਨਾ ਕੀਤੀ ਨਾ ਤੇ ਮੈਂ ਖੁਦ ਕੱਚੀ ਕਰ ਲੈਣੀ ਹੈ ਅੱਬਾ ਮੈਂ ਖੁਦ ਕੱਚੀ ਕਰ ਲੈਣੀ ਹੈ ਖੁਦ ਕੱਚੀ ਕਰ ਲੈਣੀ ਉਹ ਮੂੰਹ ਕਹਿਣਾ ਆਸਾਨ ਹੈ ਖੁਦਕਸ਼ੀ ਕਰਨੀ ਬੜੀ ਮੁਸ਼ਕਲ ਹੈ ਪੁੱਤਰ ਓਏ ਮੈਂ ਵੀ ਅੱਬੇ ਨੂੰ ਇਹੀ ਕਹਿੰਦਾ ਹੁੰਦਾ ਸਾਂ ਅੱਜ ਤੱਕ ਮੈਂ ਖੁਦਕਸ਼ੀ ਨਹੀਂ ਕੀਤੀ ਹੈਂ ਕਿੱਧਰ ਗਿਆ ਓਏ ਪੁੱਤਰ ਉਹ ਮੇਰੀ ਗੱਲ ਸੁਣ ਉਹ ਨਦੀਮ ਉਹ ਮੇਰੀ ਗੱਲ ਸੁਣ ਮੈਂ ਛਾਲ ਮਾਰਦਾ ਪਿਓ ਮੇਰੀ ਗੱਲ ਮੰਨੋ ਪਹਿਲੇ ਪੁੱਤਰ ਥੱਲੇ ਆ ਜਾ ਮੇਰਾ ਪੁੱਤਰ ਤੇਰੀ ਹਰ ਸ਼ਰਤ ਮੰਨਾਂਗਾ ਮੈਂ ਆ ਜਾ ਆ ਜਾ ਆ ਜਾ ਆ ਜਾ ਆ ਜਾ ਮੇਰੀ ਸ਼ਾਦੀ ਹੁਣ ਕਰਨੀ ਹੈ ਕਰਨੀ ਹੈ ਕਰਨੀ ਹੈ ਬਿਸਮਿਲ੍ਲਾ ਬਿਸਮਿਲ੍ਲਾ ਆਰਾਮ ਨਾਲ ਆਰਾਮ ਨਾਲ